हाजिर हाँ दोस्तों, तुहाडे सन्मुख डॉक्टर वरियाम सिंह संधू की लिखी हुई कहानी है अपना अपना हिस्सा। मज नूं बाहर कढ के खुरली विच तूड़ी दा छटाला रलौंदिआं कुद्दू ने मज दीआं नासां विचों उड़दी हवाड़ नूं तकिया ते धार कढ़न लई बाल्टी लिआउण वास्ते आवाज़ दित्ती। फिर मज दे पिंडे ते पाई गोहे नाल लिबड़ी पाटी दरी नूं सूत कीता ते पाले नाल कंबदे अंगां नूं काबू विच करन दी कोशिश करदा धुंद विचों दूर चढ़दे सूरज वल वेखण लगा। पर धुंद तां सूरज नूं इंज नप के बैठी सी जिवें कोई तकड़ा पलवान माड़े पलवान दी गिच्ची ते गोडा रखी बैठा होवे। कुद्दू दा हथ सहजे ही उसकी धौण ते चला गया। कई साल पहला पलवानी करदियां उसने अपने उस्ताद जिंदे पदरी वाले दे अते होर पलवाना दे गोडियां दी मार जोर करदियां ते कुलदियां चली सी। उंज भी उसकी विशेषता ढौण नालों ढैण विच सी। इसे लई तां उन्हां दे पिंड दे बाबे चरल ने उन्हूं मखौल नाल कहा सी, उहे धर्मिया किड्डा तेरा शरीर आ, जे रोज़ ढैण दा ही कम फड़ना सी तां एदू चंगा सी कंजरा तेरे शरीर चों मोछे करके दो बंदे बन जांदे, एक हलवाया करदा ते एक पट्ठे पाउंदा। रब भी सहुरे नूं टके दी अकल नहीं ते सारे भरावां चों छोटा धर्म कुद्दू ही रह गया सी। हुण ओह ना पलवान सी ते ना ही धौण ते किसे गोडे दा डर, पर फिर भी उहनूं लगा उहदी धौण जिवें पीड़ करदी होवे उसदी धौण ते इह किस दा गोडा सी। मज चोण लई पहाड़ा ते बाल्टी लई आउंदी भैण बचनों जिहड़ी माँ दे मरन ते जिस दिन दी सहुरिओं आई सी इत्थे सी, कुद्दू नूं बाल्टी फड़ा के पट्ठियां ते आटा धूड़न लगी। कुद्दू मज दे पिंडे ते थापी मार के हेठां बह गया। हैं वीरा वेखे ना दोवें वड्डे भाऊ आउण ही वाले ने, वड्डा भाऊ रात दा करमसू कोल अड्डे ते आ गया होणा, वेखे ना तू जिहड़ा सागता बणदा उन्हां नाल नवेड़ लै, वेखे ना माँ दा कट्ठ भी करना होया उहदे फुल भी हरिद्वार लै के जाणे आ, सियाणिआं आखिआ लेखा मामा धीआं दा, वेखे ना। कुद्दू नूं बड़ी खिज आई, इह आ गई वड्डी बेबे मैनूं मत्तां देण वाली। उह आप तों छोटी बचनों बारे सोचदा जहरी थुक अंदर लंघा गया, कल दी भूतनी। बचनों बोली जा रही सी, वेखे ना मैनूं पता तेरा हथ तंग आ, पर इह काम भी अक्सर करने हुए, मैं तां वड्डिआं नूं भी आखिआ सी तुहाडा सरदा तुहाडा हथ खुल्लै कोई नहीं। ओ अगुआं दे असीं खाण लई दाणे ही खड़दे हाँ, जमीन भी इह मुफ्त च बाही जांदा, वेखे ना सारे तेरे भाई अरगे किवें हो जाण, सारे मुल्क ते भैणा अपना हिस्सा ले जांदियां पर उहने कदी इक वार नहीं आखिआ। कुद्दू जिवें गल च डक्का दित्ती बैठा सी चीक ही पिआ, ओ तूं भी लै जा ते ओह भी लै जाण, जमीन सौरी ने बड़ा मैनू कारू पाछा बनाता। उच्ची चीकमी आवाज़ सुन के जोर नाल थण नप्पिया जाण करके मज पुड़क पई। कुद्दू चितड़ां भरने डिग पिया, बचाउंदिआं होइआं भी थोड़ा क दुद्ध डोली गया। उस उठ के फौड़ा चुक लिया ते मज ते काड़ काड़ वर पिया, वेखे ना सिद्धिआं नूं पुट्ठा आउंदा, बुड़बुड़ाउंदी हुई बचनों फूं फूं करदी बाल्टी फड़ के तुर गई। इन्हें बेजबान ने तेरा की बिगाड़िया, चौंके चों उठ के कुद्दू दी पत्नी रतनी चीकी, होरना दा साड़ विचारे पशु ते क्यों कढ़दा फिरदा। मज डर के खुरली दे एक बन्ने कन्न खड़े करके डैम्बरियां अखां नाल खेमा जाचना दी मुद्रा विच खड़ी कंबी जा रही सी। दूरों मोटरसाइकिल दी आवाज़ सुनाई दित्ती। कुद्दू डंगरां दीआं खुरलियां विच एवें हथ मारन लग पिया। कुत्तियां दे भौंकण दे नाल नाल आवाज़ नेड़े आउंदी गई ते थोड़ी देर बाद मोटरसाइकल उन्हां दे दरवाजे अगे आ खड़ोता। रतनी ने सिर ते पल्ला लैंदिआं ड्यूड़ी दा दरवाज़ा खोलिया। उहदे दोवें जेठ स्वर्ण सिंह ते करम सिंह सन। उन्हां मोटरसाइकल ड्यूड़ी विचों लंघा के कच्चे वेड़े विच खड़ा कर दिता। वड्डे स्वर्ण सिंह ने अपनियां अखां तों ऐनकां लाईआं, रुमाल नाल उन्हां नूं साफ कीता ते फिर दस्ताने पहने हत्थां नाल ओवरकोट तों सैल नूं पूंजदा ड्योड़ी विच पए अपने प्यो बिशन सिंह दे बिस्तरे वल वधिया। छोटे करम सिंह ने
ਲੋਈ ਦੀ ਬੁੱਕਲ ਅਤੇ ਤਿੱਲੇ ਵਾਲੀ ਜੁੱਤੀ ਹੇਠਾਂ ਲੱਗਾ ਗੂਹਾ ਉਤਾਰਨ ਲਈ ਪੈਰ ਨੂੰ ਚੌਂਤਰੇ ਦੀ ਵੱਟ ਨਾਲ ਘਸਾਉਂਦਿਆਂ ਬਚਨੋ ਵੱਲ ਮੂੰਹ ਕੀਤਾ। ਕੁੱਦੂ ਕਿੱਥੇ ਆ? ਬਚਨੋ ਨੇ ਬੁੱਕਲ 'ਚੋਂ ਬਾਂਹ ਕੱਢ ਕੇ ਡੰਗਰਾਂ ਵੱਲ ਕੀਤੀ, ਜਿੱਥੇ ਮੋਟਰਸਾਈਕਲ ਦੇ ਖੜਾਕ ਨਾਲ ਕਿੱਲਾ ਪਟਾ ਗਏ ਵੈੜਕੇ ਨੂੰ ਕੁੱਦੂ ਫੜ ਰਿਹਾ ਸੀ। ਉਹ ਆ ਵੀ ਭਲਵਾਨਾ, ਰਤਾ ਮਸ਼ਵਰਾ ਕਰ ਲਈਏ। ਭਾਅ ਜੀ ਹੋਰਾਂ ਤੋਂ ਵੀ ਰੋਜ਼ ਰੋਜ਼ ਨੂੰ ਹੀ ਆਇਆ ਜਾਂਦਾ, ਮੈਨੂੰ ਵੀ 100 ਕੰਮ ਰਹਿੰਦੇ ਨੇ। ਨਾਲੇ ਬੁੱਢੜੀ ਦੇ ਫੁੱਲ, ਜੇ ਤੂੰ ਜਾਣਾ ਤੂੰ ਸਹੀ ਅਤੇ ਜੇ ਮੈਂ ਜਾਣਾ ਤਾਂ ਸਹੀ, ਗੰਗਾ ਪਾ ਆਈਏ। ਆਉਣਾ ਆਉਣਾ, ਕੁੱਦੂ ਨੇ ਬੇਪਰਵਾਹੀ ਨਾਲ ਜਵਾਬ ਦਿੱਤਾ ਅਤੇ ਪੁੱਟੇ ਹੋਏ ਕਿੱਲੇ ਨਾਲ ਬੱਜਾ ਬੈੜਕੇ ਦਾ ਰੱਸਾ ਖੋਲ੍ਹਦਾ ਆਪਣੇ ਮੁੰਡੇ ਨੂੰ ਕਹਿਣ ਲੱਗਾ, ਉਹ ਕਾਕੂ ਮੰਜਾ ਕੱਢ ਕੇ ਬਾਪੂ ਆਪਦੇ ਕੋਲ ਡਿਉੜੀ 'ਚ ਡਾਹ। ਇਸ ਤੋਂ ਪਹਿਲਾਂ ਕਿ ਕਾਕੂ ਮੰਜਾ ਲਿਆਉਂਦਾ, ਬੁੱਢੇ ਬਿਸ਼ਨ ਸਿੰਘ ਨੇ ਕਿਹਾ, ਕਾਕੂ ਖੁਰਸੀ ਲਿਆ। ਅਤੇ ਉਹ ਸਿੱਧਾ ਹੋ ਕੇ ਇੱਕ ਪਾਸੇ ਨੂੰ ਖਿਸਕ ਕੇ ਬੈਠ ਗਿਆ ਅਤੇ ਸਵਰਨ ਸਿੰਘ ਲਈ ਉਨ੍ਹਾਂ ਚਿਰ ਬੈਠਣ ਲਈ ਮੰਜੀ 'ਤੇ ਉਸ 'ਤੇ ਥਾਂ ਖਾਲੀ ਕਰ ਦਿੱਤੀ। ਪਰ ਸਵਰਨ ਸਿੰਘ ਪੱਗ ਦਾ ਪੱਲਾ ਠੀਕ ਕਰਦਾ ਮੰਜੀ ਲਾਗੇ ਦਾੜੀ ਪਲੋਸਣ ਲੱਗਾ। ਸਵਰਨ ਸਿੰਘ ਤਿੰਨਾਂ ਭਰਾਵਾਂ 'ਚੋਂ ਸਭ ਤੋਂ ਵੱਡਾ ਅਤੇ ਪੜ੍ਹਿਆ ਲਿਖਿਆ ਸੀ। ਆਪਣੀ ਹਿੰਮਤ ਨਾਲ ਪੜ੍ਹ ਕੇ ਉਹ ਓਵਰਸੀਅਰ ਲੱਗ ਗਿਆ ਸੀ ਅਤੇ ਚੰਗੀ ਕਮਾਈ ਕਰਦਾ ਸੀ। ਉਹ ਸ਼ਹਿਰ ਹੀ ਕੋਠੀ ਪਾ ਕੇ ਰਹਿ ਰਿਹਾ ਸੀ। ਇੱਕੋ ਇੱਕ ਧੀ ਉਸਨੇ ਚੰਗੇ ਘਰ ਵਿਆਹ ਲਈ ਸੀ। ਦੋਵੇਂ ਮੁੰਡੇ ਵੀ ਚੰਗੀਆਂ ਨੌਕਰੀਆਂ 'ਤੇ ਲੱਗੇ ਹੋਏ ਸਨ। ਚੰਗੇ ਅਤੇ ਵੱਡੇ ਲੋਕਾਂ ਨਾਲ ਉਹਦਾ ਸੰਪਰਕ ਸੀ, ਲੈਣ ਦੇਣ ਸੀ, ਮਿਲਵਰਤਨ ਸੀ। ਉਹਦਾ ਇੱਕ ਆਪਣਾ ਹੀ ਵਿਸ਼ੇਸ਼ ਦਾਇਰਾ ਬਣ ਚੁੱਕਾ ਸੀ। ਪਿੰਡ ਉਸਦਾ ਆਉਣ ਜਾਣ ਘੱਟ ਹੀ ਸੀ। ਜਿਹੜੀ 2-2.5 ਕਿੱਲੇ ਜ਼ਮੀਨ ਉਸਦੇ ਹਿੱਸੇ ਆਉਂਦੀ ਸੀ, ਉਹ ਕੁੱਦੂ ਹੀ ਵਾਹੁੰਦਾ ਸੀ ਅਤੇ ਬਕੌਲ ਉਸਦੇ ਖਾਣ ਲਈ ਸਾਲ ਦੇ ਦਾਣੇ ਹੀ ਖੜਦਾ ਸੀ। ਆਪਣੇ ਅੰਗਾਂ ਸਾਕਾਂ ਅਤੇ ਯਾਰਾਂ ਦੋਸਤਾਂ ਵਿੱਚ ਉਹ ਇਹੋ ਹੀ ਕਹਿੰਦਾ ਸੀ ਕਿ ਉਸਨੇ ਜ਼ਮੀਨ ਕੁੱਦੂ ਨੂੰ ਮੁਫ਼ਤ ਹੀ ਦਿੱਤੀ ਹੋਈ ਹੈ। ਕਾਕੂ ਕੁਰਸੀ ਲੈ ਆਇਆ। ਲੋਹੇ ਦੀ ਇਹ ਇੱਕੋ ਕੁਰਸੀ ਬੜੇ ਸਾਲਾਂ ਤੋਂ ਉਹਨਾਂ ਦੇ ਘਰ ਸੀ। ਕੁਰਸੀ 'ਤੇ ਪੁੱਤ ਕੱਪੜਾ ਫੇਰ ਲੈ ਜ਼ਰਾ, ਬੁੱਢੜੇ ਬਿਸ਼ਨ ਸਿੰਘ ਨੇ ਆਪਣੇ ਉੱਡੇ ਰੰਗ ਵਾਲੀ ਖੱਦਰ ਦੇ ਅਮਰੇ ਦੀ ਰਜ਼ਾਈ ਨੂੰ ਠੀਕ ਕੀਤਾ ਅਤੇ ਆਪਣੇ ਕੇਸਾਂ ਦੀ ਜਟੂਰੀ ਕਰਕੇ ਕੰਬਦੇ ਹੱਥਾਂ ਨਾਲ ਮੈਲੀ ਪੱਗ ਸਿਰ 'ਤੇ ਲਪੇਟਣ ਲੱਗਾ। ਬਿਸ਼ਨ ਸਿੰਘ ਜਦੋਂ ਵੀ ਸਵਰਨ ਸਿੰਘ ਦੇ ਸਾਹਮਣੇ ਹੁੰਦਾ, ਉਹਦੀ ਅਵਸਥਾ ਇੰਝ ਹੀ ਹੁੰਦੀ ਜਿਵੇਂ ਕੋਈ ਜੱਟ ਤਹਿਸੀਲਦਾਰ ਦੇ ਸਾਹਮਣੇ ਖੜਾ ਹੋਵੇ। ਉਹ ਉਸਨੂੰ ਕਿਸੇ ਹੋਰ ਹੀ ਮਿੱਟੀ ਦਾ ਬਣਿਆ ਲੱਗਦਾ, ਜਿਹੜੀ ਡਾਢੀ ਸਾਫ਼ ਵਧੀਆ ਅਤੇ ਚੀਕਣੀ ਹੋਵੇ, ਜਿਸ 'ਤੇ ਖਬਰੇ ਗੁੱਡੀਆਂ 'ਤੇ ਬਾਵੇ ਬਣਦੇ ਹਨ। ਸਵਰਨ ਦੇ ਰਹਿਣ ਸਹਿਣ ਅਤੇ ਉਸਦੀ ਪੋਚਾ ਪਾਚੀ ਦੇ ਸਾਹਮਣੇ ਉਹ ਆਪਣੇ ਆਪ ਨੂੰ ਡਾਢਾ ਖੁਰਦਰਾ ਜਿਹਾ ਮਹਿਸੂਸ ਕਰਦਾ। ਇਸ ਲਈ ਸ਼ਹਿਰ ਜਾ ਕੇ ਵੀ ਉਹ ਕਦੀ ਵੀ ਸਵਰਨ ਦੇ ਘਰ ਦੇ ਕੂੜੇ ਜਿਹੇ ਮਾਹੌਲ ਵਿੱਚ ਬਹੁਤੀ ਦੇਰ ਨਹੀਂ ਸੀ ਟਿਕ ਸਕਿਆ। ਉਸਨੂੰ ਲੱਗਦਾ ਜਿਵੇਂ ਉਹਦੇ ਪੈਰ ਉਸ ਘਰ ਵਿੱਚ ਠੀਕ ਤਰ੍ਹਾਂ ਨਾ ਉੱਠ ਰਹੇ ਹੋਣ। ਉਹਦੀ ਨੂੰਹ ਅਤੇ ਪੋਤੇ ਪੋਤਰੀਆਂ ਉਹਨੂੰ ਜਿਵੇਂ ਘੂਰ ਘੂਰ ਵੇਖਦੇ ਹੋਣ। ਉਹਨੂੰ ਲੱਗਦਾ ਜਿਵੇਂ ਕੋਈ ਮਿੱਟੀ ਦੇ ਘੁਰਨਿਆਂ ਵਿੱਚ ਖੇਡਦੇ ਸਹਿਹੇ ਨੂੰ ਸੰਗ ਮਰਮਰ ਦੀ ਗੁਫਾ ਵਿੱਚ ਛੱਡ ਆਇਆ ਹੋਵੇ। ਕਾਕੂ ਨੇ ਕੁਰਸੀ ਸਾਫ਼ ਕਰ ਦਿੱਤੀ। ਬਿਸ਼ਨ ਸਿੰਘ ਸਵਰਨ ਨੂੰ ਇੱਕ ਬਚਨ ਜਾਂ ਬਹੁ ਬਚਨ ਵਿੱਚ ਸੰਬੋਧਨ ਕਰਨ ਦੀ ਦੁਚਿੱਤੀ ਵਿੱਚ ਹੀ ਸੀ ਕਿ ਸਵਰਨ ਕੁਰਸੀ 'ਤੇ ਬੈਠ ਗਿਆ। ਅਜਿਹੇ ਸਮੇਂ ਬਿਸ਼ਨ ਸਿੰਘ ਕਈ ਵਾਰ ਆਪਣੇ ਆਪ ਵਿੱਚ ਡਾਢਾ ਕੱਚਾ ਜਿਹਾ ਹੁੰਦਾ, ਉਹਦਾ ਆਪਣੇ ਆਪ ਹੁੰਗਾਰਾ ਉੱਠਦਾ, ਇਹ ਕਿਹੜਾ ਵਾਇਸਰਾਏ ਦਾ ਬੀ ਏ, ਮੇਰਾ ਮੁੰਡਾ ਹੀ ਏ, ਮੈਂ ਕਿਉਂ? ਕਰਮ ਸਿੰਘ ਆਪ ਹੀ ਮੰਜਾ ਚੁੱਕ ਕੇ ਡਿਉੜੀ ਵਿੱਚ ਲੈ ਆਇਆ। ਉਹ ਕੁੱਦੂ ਤੋਂ 2 ਸਾਲ ਵੱਡਾ ਸੀ, ਪੜ੍ਹਾਈ ਵੱਲੋਂ ਲਾਪਰਵਾਹ ਅਤੇ ਸ਼ਰਾਰਤਾਂ 'ਚ ਨੰਬਰ 1। ਉਹ ਸੰਤੀ ਮੈਰੀ ਦੇ ਬਾਲਣ ਵਿੱਚ ਬਸਤਾ ਲੁਕਾ ਕੇ ਹਾਣੀਆਂ ਨਾਲ ਖਿੱਦੋ ਖੁੰਡੀ ਖੇਡਣ ਨਿਕਲ ਜਾਂਦਾ ਅਤੇ ਛੁੱਟੀ ਹੋਣ ਸਮੇਂ ਬਸਤਾ ਚੁੱਕ ਘਰ ਆ ਵੜਦਾ। ਛੋਟਾ ਹੋਣ ਕਰਕੇ ਕੁੱਦੂ ਉਹਦੇ ਨਾਲ ਰਹਿੰਦਾ। ਇਕੱਠੇ ਹੀ ਉਹ ਸਕੂਲ ਗਏ ਅਤੇ ਇਕੱਠੇ ਹੀ ਪੜ੍ਹਾਈ ਛੱਡ ਕੇ ਉਹ ਘਰ ਦੇ ਕੰਮ ਵਿੱਚ ਪਿਓ ਦੀ ਮਦਦ ਕਰਾਉਣ ਲੱਗ ਪਏ। ਜਵਾਨੀ ਚੜ੍ਹਦਿਆਂ ਹੀ ਕਰਮਾ ਤਾਂ ਪਾਂਡੀ ਬਣ ਕੇ ਸਮਗਲਿੰਗ ਦਾ ਮਾਲ ਢੋਣ ਲੱਗ ਪਿਆ ਅਤੇ ਕੁੱਦੂ ਜਿਸਮ ਦਾ ਤਾਜ਼ਾ ਅਤੇ ਹੱਡਾਂ ਪੈਰਾਂ ਦਾ ਖੁੱਲ੍ਹਾ ਹੋਣ ਕਰਕੇ ਭਲਵਾਨੀ। ਕਰਮੇ ਦਾ ਪਾਂਡੀ ਹੋਣਾ ਤਾਂ ਸੁਕਾਰਥੇ ਆਇਆ। ਹੌਲੀ ਹੌਲੀ ਉਹਨੇ ਬਲੈਕ ਦੇ ਮਾਲ ਵਿੱਚ ਆਪਣਾ ਹਿੱਸਾ ਪੱਤੀ ਰੱਖਣਾ ਸ਼ੁਰੂ ਕਰ ਦਿੱਤਾ।
ਅੱਜ ਹੋਰ ਕੱਲ੍ਹ ਹੋਰ ਅਤੇ ਕਰਮਾ ਵੀ ਲਾਗਲੇ ਕਸਬੇ ਦੇ ਚੌਂਕ ਵਿੱਚ ਆਪਣਾ ਮਕਾਨ ਬਣਵਾ ਕੇ ਠਾਠ ਨਾਲ ਰਹਿ ਰਿਹਾ ਸੀ। ਡੇਰੀ ਅਤੇ ਮੁਰਗੀਖਾਨਾ ਉਹਨੇ ਖੋਲ੍ਹ ਰੱਖਿਆ ਸੀ। ਉਹਦੇ ਘਰ ਪੂਰੀ ਲਹਿਰ ਬਹਿਰ ਸੀ ਅਤੇ ਭਲਵਾਨੀ ਕਰਦਾ ਕਰਦਾ ਧਰਮ ਸਿੰਘ ਘੁੱਦੂ ਦਾ ਘੁੱਦੂ ਹੀ ਰਹਿ ਗਿਆ ਸੀ। ਪਿਓ ਵਾਲੀ ਹਲ ਅਤੇ ਜੰਗੀ ਉਸਦੇ ਹੱਥ ਵਿੱਚ ਸੀ। ਬਾਬੇ ਝਰਲ ਨੇ ਭਾਵੇਂ ਮਖੌਲ ਵਿੱਚ ਹੀ ਉਹਦੇ ਦੋ ਬੰਦੇ ਬਣ ਜਾਣ, ਇੱਕ ਦੇ ਹਲ ਵਾਹੁਣ ਦੂਜੇ ਦੇ ਪੱਠੇ ਪਾਉਣ ਦੀ ਗੱਲ ਕੀਤੀ ਸੀ, ਪਰ ਘੁੱਦੂ ਸੱਚੀ ਹੀ ਵਾਹੀ ਵਿੱਚ ਦੂਣੇ ਜ਼ੋਰ ਨਾਲ ਲੱਗਾ ਰਿਹਾ ਸੀ। ਉਹ ਆਪਣੇ ਵੱਲੋਂ ਤਾਂ ਤੇਜ਼ ਦੌੜਨ ਦਾ ਬਹੁਤ ਯਤਨ ਕਰਦਾ, ਪਰ ਸੁਪਨੇ ਵਿੱਚ ਡਰ ਕੇ ਭੱਜਣ ਵਾਲਿਆਂ ਵਾਂਗ ਉਸਦਾ ਹਰ ਚੁੱਕਿਆ ਪੈਰ ਅੱਗੇ ਧਰੇ ਜਾਣ ਦਾ ਨਾਂ ਹੀ ਨਹੀਂ ਸੀ ਲੈਂਦਾ, ਜਿਵੇਂ ਕੋਈ ਗੈਬੀ ਸ਼ਕਤੀ ਉਹਦੇ ਲੱਕ ਨੂੰ ਜੱਫਾ ਮਾਰੀ ਪਛਾਂ ਖਿੱਚੀ ਲਿਜਾ ਰਹੀ ਸੀ। ਵੈੜਕੇ ਦਾ ਕਿੱਲਾ ਗੱਢਦਿਆਂ ਘੁੱਦੂ ਜਿਉਂ ਹੀ ਕਿੱਲੇ ਨੂੰ ਸੱਟ ਮਾਰ ਰਿਹਾ ਸੀ। ਉਹਨੂੰ ਲੱਗ ਰਿਹਾ ਸੀ ਜਿਵੇਂ ਇਹ ਸੱਟ ਉਹਦੇ ਆਪਣੇ ਸਿਰ ਵਿੱਚ ਵੱਜੀ ਹੋਵੇ ਅਤੇ ਉਹ ਹਰ ਸੱਟ ਨਾਲ ਹੀ ਧਰਤੀ ਦੇ ਅੰਦਰ ਨਿੱਗਰਦਾ ਜਾ ਰਿਹਾ ਹੋਵੇ। ਮਨ ਹੀ ਮਨ ਉਹ ਦੋਹਾਂ ਭਰਾਵਾਂ ਬਾਰੇ ਸੋਚ ਕੇ ਚੁੰਝਲਾ ਉੱਠਿਆ ਅਤੇ ਤੀਜੀ ਭੈਣ ਬਚਨੂੰ, ਉਫ ਇਹ ਕਿਹੇ ਰਿਸ਼ਤੇ ਸਨ। ਵੱਡੇ ਤੇ ਉਸਨੂੰ ਖਿੱਚ ਸੀ ਕਿ ਅੰਗਾਂ ਸਾਕਾਂ ਦੇ ਸਾਹਮਣੇ ਘੁੱਦੂ ਨੂੰ ਯਤੀਮ ਜਿਹਾ ਬਣਾ ਕੇ ਪੇਸ਼ ਕਰਦਾ ਸੀ। ਦਾਣੇ ਲਿਜਾ ਕੇ ਵੀ ਜ਼ਮੀਨ ਬਾਰੇ ਇੰਝ ਕਹਿੰਦਾ ਸੀ ਜਿਵੇਂ ਘੁੱਦੂ ਨੂੰ ਦਾਨ ਕਰ ਦਿੱਤੀ ਹੋਵੇ। ਜ਼ਮੀਨ ਘੁੱਦੂ ਤੋਂ ਛੱਡੀ ਨਹੀਂ ਸੀ ਜਾਂਦੀ ਜਾਂ ਛੱਡਿਆਂ ਉਸਦਾ ਗੁਜ਼ਾਰਾ ਨਹੀਂ ਸੀ ਹੁੰਦਾ, ਪਰ ਇੱਦਾਂ ਮੁਫਤ ਦੇ ਅਹਿਸਾਨ ਹੇਠਾਂ ਉਸ ਤੋਂ ਦੱਬਿਆ ਵੀ ਨਹੀਂ ਸੀ ਜਾਂਦਾ। ਅਤੇ ਕਰਮ ਸਿੰਘ ਤਾਂ ਬਰਾਬਰ ਦਾ ਹਿੱਸਾ ਵੀ ਵੰਡ ਕੇ ਲੈ ਜਾਂਦਾ ਸੀ, ਪਰ ਇਹ ਵੀ ਇਤਰਾਜ਼ ਕਰਦਾ ਸੀ ਕਿ ਘੁੱਦੂ ਦੇ ਹੱਥਾਂ ਵਿੱਚ ਬਰਕਤ ਨਹੀਂ, ਉਹਨੂੰ ਹਿੱਸੇ ਵਿੱਚੋਂ ਕੁਝ ਬਚਦਾ ਨਹੀਂ। ਅਜੇ ਕੱਲ੍ਹ ਮਾਂ ਦੇ ਫੁੱਲ ਚੁਣਦਿਆਂ ਉਹ ਆਪਣੇ ਭਣਵੱਈਏ ਨੂੰ ਕਹਿ ਰਿਹਾ ਸੀ, ਭਾਈਆ ਐਤਕੀ ਮੇਰੀ ਸਲਾਹ ਇਹ ਕਿ ਪਿੰਡ ਵਾਲੀ ਦੋ ਕਿੱਲੇ ਆਪ ਹੀ ਟਰੈਕਟਰ ਨਾਲ ਵਾਹ ਕੇ ਮੱਝਾਂ ਲਈ ਪੱਠੇ ਨਾ ਬੀਜ ਛੱਡਾਂ, ਇਸ 'ਚੋਂ ਬਚਦਾ ਬਚਾਉਂਦਾ ਤਾਂ ਅੱਗੇ ਕੁਛ ਨਹੀਂ। ਮਾੜੀ ਗੱਲ ਨਹੀਂ, ਮਾੜੀ ਗੱਲ ਨਹੀਂ, ਚੰਗਾ ਰਹੇਗਾ ਬਚਨੋ ਦੇ ਘਰ ਵਾਲਾ ਬੋਲਿਆ ਸੀ। ਘੁੱਦੂ ਨੂੰ ਪਤਾ ਸੀ ਉਹ ਉਸਨੂੰ ਸੁਣਾ ਕੇ ਹੀ ਗੱਲਾਂ ਕਰ ਰਹੇ ਹਨ। ਉਹ ਅੰਦਰੋਂ ਅੰਦਰ ਭਰਿਆ ਪੀਤਾ ਬੈਠਾ ਸੀ, ਬੋਲਿਆ ਕੁਝ ਨਹੀਂ। ਜ਼ਮੀਨ ਤਾਂ ਅੱਗੇ ਹੀ ਥੋੜ੍ਹੀ ਸੀ, ਜੇ ਇਹ ਦੋ ਕਿੱਲੇ ਵੀ ਹਲ ਹੇਠੋਂ ਨਿਕਲ ਗਈ, ਉਹਨੂੰ ਫਿਕਰ ਸੀ। ਆਪ ਤਾਂ ਉਹ ਗੱਲ ਕਰਨ ਨੂੰ ਝਿਜਕਦਾ ਸੀ, ਲਾ ਪਾ ਕੇ ਵਿਚਲਾ ਬੰਦਾ ਭੈਣ ਭੜੋਈਆ ਸੀ ਜਾਂ ਪਿਓ, ਜਿਨ੍ਹਾਂ ਨੂੰ ਉਹ ਆਪਣਾ ਦੁੱਖ ਦੱਸ ਸਕਦਾ ਸੀ, ਉਹਨਾਂ ਦੀ ਮਦਦ ਮੰਗ ਸਕਦਾ ਸੀ। ਪਰ ਭਣਵੱਈਆ ਤਾਂ ਉਸਦੇ ਸਾਹਮਣੇ ਕਰਮ ਸਿੰਘ ਨੂੰ ਜ਼ਮੀਨ ਛੁਡਾ ਲੈਣ ਲਈ ਕਹਿ ਰਿਹਾ ਸੀ, ਅਤੇ ਭੈਣ ਬਚਨੋ ਨੇ ਉਸਦੀ ਮਦਦ ਕੀ ਕਰਨੀ ਸੀ। ਉਸਨੂੰ ਤਾਂ ਅੱਗੇ ਹੀ ਇਤਰਾਜ਼ ਰਹਿੰਦਾ ਸੀ ਕਿ ਵੱਡੇ ਭਰਾ ਭਰਜਾਈ ਉਸ ਨਾਲ ਚੰਗਾ ਵਰਤਦੇ ਸਨ, ਉਸ ਨਾਲ ਦੁੱਖ ਸੁੱਖ ਵੰਡਾਉਣ ਆਉਂਦੇ ਜਾਂਦੇ ਸਨ, ਔਖੇ ਸੌਖੇ ਵੇਲੇ ਕੰਮ ਵੀ ਆਉਂਦੇ ਸਨ, ਸਾਲ ਛਮਾਹੀ ਸੂਟ ਵੀ ਬਣਾ ਦਿੰਦੇ ਸਨ। ਪਰ ਘੁੱਦੂ ਸੀ, ਔਖੇ ਵੇਲੇ ਤਾਂ ਮਦਦ ਤਾਂ ਕੀ ਕਰਨੀ ਸੀ, ਉਹਨੂੰ ਮਿਲਣ ਤਾਂ ਕੀ ਜਾਣਾ। ਜੇ ਕਿਧਰੇ ਸਾਲ ਛਮਾਹੀ ਉਹਦਾ ਮੁੰਡਾ ਆ ਗਿਆ ਤਾਂ ਉਸ ਬਾਰੇ ਕਹਿੰਦੀ, ਹਾਇਆ ਇੰਨਾ ਨੇ ਮੋਹਾ ਮੁੰਡਾ ਹੋਣ 'ਤੇ ਉਹ ਜਿਹੜੇ ਚਾਰ ਪਰੋਲੇ ਜਿਹਾ ਦਿੱਤੇ ਸੀ, ਬਸ ਮੇਰੀ ਜ਼ੁਬਾਨ ਸੜ ਜਾ ਜੇ ਕਿਤੇ ਮੁੰਡੇ ਨੂੰ ਦੋ ਟਾਕੀਆਂ ਬਣਾ ਕੇ ਦਿੱਤੀਆਂ ਹੋਣ ਜਾਂ ਛਿੱਲੜੀ ਹੱਥ 'ਤੇ ਰੱਖਿਆ ਹੋਵੇ। ਵੇਖੋ ਨਾ, ਅਸੀਂ ਕਿਤੇ ਇਹਦੇ ਪੈਸੇ ਲੀੜਿਆਂ 'ਤੇ ਤਾਂ ਨਹੀਂ ਬੈਠੇ, ਪਰ ਫਿਰ ਵੀ ਭੈਣ ਭਰਾ ਦਾ ਹਮਾਂ ਹੁੰਦਾ, ਵੇਖੋ ਨਾ। ਅਤੇ ਉਹ ਅੱਖਾਂ 'ਤੇ ਚੁੰਨੀ ਫੇਰਨ ਲੱਗ ਪੈਂਦੀ। ਘੁੱਦੂ ਬਚਨੋ 'ਤੇ ਅੰਦਰੋਂ ਅੰਦਰ ਪੁੱਜਿਆ ਪਿਆ ਸੀ। ਉਸ ਦਿਨ ਮਾਂ ਦਾ ਸੰਸਕਾਰ ਕਰਨ ਤੋਂ ਪਹਿਲਾਂ ਇਸ਼ਨਾਨ ਕਰਾਉਣ ਵੇਲੇ ਮਾਂ ਦੇ ਕੰਨਾਂ ਵਿੱਚ ਪਈਆਂ ਸੋਨੇ ਦੀਆਂ ਵਾਲੀਆਂ ਲਾ ਕੇ ਉਸਨੇ ਵਿਚਕਾਰਲੀ ਭਰਜਾਈ ਨੂੰ ਫੜਾ ਦਿੱਤੀਆਂ। ਉਹ ਜਿਵੇਂ ਵਾਲੀਆਂ 'ਤੇ ਲੱਤ ਫੇਰਦੀ ਰਹੀ ਸੀ। ਇੱਕ ਪਲ ਉਹਨੂੰ ਮਾਂ 'ਤੇ ਖਿੱਝ ਵੀ ਆਈ, ਪਰ ਫਿਰ ਮਾਂ ਦਾ ਝੁਰੜੀਆਂ ਭਰਿਆ ਚਿਹਰਾ ਅਤੇ ਡੂੰਘੀਆਂ ਚਮਕਦੀਆਂ ਅੱਖਾਂ ਯਾਦ ਆਉਣ 'ਤੇ ਉਹ ਮਾਂ ਦੇ ਪਿਆਰ ਵਿੱਚ ਭਿੱਜ ਗਿਆ। ਇੱਕੋ ਮਾਂ ਹੀ ਸੀ ਜਿਸਨੇ ਉਹਨੂੰ ਅੰਤਾਂ ਦਾ ਪਿਆਰ ਕੀਤਾ ਸੀ, ਸਦਾ ਉਹਦੇ ਹੱਕ ਵਿੱਚ ਡਟ ਕੇ ਬੋਲੀ ਸੀ, ਜਿਹੜੀ ਗੱਲ ਜਿਹੜੀ ਭਾਸ਼ਾ ਵਿੱਚ ਜਿੰਨੇ ਜ਼ੋਰ ਉਹ ਕਹਿਣਾ ਚਾਹੁੰਦਾ ਸੀ, ਉਹਦੀ ਮਾਂ ਉਹ ਗੱਲ ਉਸ ਨਾਲੋਂ ਜ਼ੋਰਦਾਰ ਅੰਦਾਜ਼ ਵਿੱਚ ਕਿਹਾ ਕਰਦੀ। ਉਹੀ ਸੀ
ਜਿਹੜੀ ਘੁੱਦੂ ਬਾਰੇ ਕਹਿੰਦੀ ਸੀ, ਇਹ ਤਾਂ ਮੇਰਾ ਲੋਲੜ ਪੁੱਤ ਹੈ, ਭੋਲਾ ਭਾਲਾ ਸ਼ਿਵਾ ਵਰਗਾ, ਤੁਸੀਂ ਤਾਂ ਸਭ ਕਾਂਟੇ ਹੋ। ਘੁੱਦੂ ਨੂੰ ਅਫਸੋਸ ਸੀ ਕਿ ਉਹ ਮਰਦੀ ਹੋਈ ਮਾਂ ਦੇ ਕੋਲ ਨਹੀਂ ਸੀ। ਸਾਰੀ ਉਮਰ ਮਾਂ ਉਹਦੇ ਕੋਲ ਰਹੀ, ਪਰ ਮਰਨ ਵੇਲੇ ਉਸ ਸਭ ਕੋਲੋਂ ਚਲੀ ਗਈ। 2 ਮਹੀਨੇ ਹੋਏ, ਉਸ ਨੂੰ ਅਚਾਨਕ ਬੁੱਲਾ ਵੱਜ ਗਿਆ ਅਤੇ ਪਾਸਾ ਮਾਰਿਆ ਗਿਆ। ਸਵਰਨ ਸਿੰਘ ਮਾਂ ਦਾ ਪਤਾ ਕਰਨ ਆਇਆ ਅਤੇ ਉਹ ਮਾਂ ਦੇ ਵਰਜਦਿਆਂ ਹੋਇਆਂ ਵੀ ਉਸ ਨੂੰ ਆਪਣੇ ਨਾਲ ਸ਼ਹਿਰ ਲੈ ਗਿਆ ਤਾਂ ਕਿ ਉਸ ਨੂੰ ਵੱਡੇ ਹਸਪਤਾਲ 'ਚ ਦਾਖਲ ਕਰਵਾ ਕੇ ਇਲਾਜ ਕਰਵਾ ਸਕੇ। ਲਗਭਗ 1.5 ਮਹੀਨਾ ਇਲਾਜ ਚੱਲਦਾ ਰਿਹਾ, ਪਰ ਬੁੱਢੜਾ ਅਤੇ ਕਮਜ਼ੋਰ ਸਰੀਰ ਬਿਮਾਰੀ ਦੀ ਮਾਰ ਨਾ ਚੱਲ ਸਕਿਆ ਅਤੇ ਰਹਿ ਗਿਆ ਸੀ ਬਾਕੀ ਬੁੱਢੜਾ ਬਿਸ਼ਨ ਸਿੰਘ, ਜਿਹੜਾ ਉਸਦੀਆਂ ਔਖਿਆਈਆਂ ਨੂੰ ਸਮਝਦਾ ਸੀ। ਉਸ ਦੀ ਤੰਗੀ ਜਿਸ ਦੀ ਆਪਣੀ ਤੰਗੀ ਸੀ, ਉਸਨੇ ਆਪ ਜੋ ਸਾਰੀ ਉਮਰ ਕਿਸਾਨ ਦੀ ਜੂਨ ਭੋਗੀ ਸੀ, ਪਰ ਉਹ ਵਿਚਾਰਾ ਇੰਨਾ ਨਿਰਮਾਣ ਅਤੇ ਦੱਬੂ ਜੱਟ ਸੀ, ਜਾਂ ਇੰਝ ਕਹਿ ਲਈਏ ਕਿ ਉਹਦੇ ਵੱਡੇ ਪੁੱਤਰਾਂ ਦੇ ਪੈਸੇ ਦਾ ਜਵਾ ਉਸ 'ਤੇ ਕੁਝ ਇੰਝ ਬੈਠਾ ਹੋਇਆ ਸੀ ਕਿ ਉਹ ਉਬਾਸਰ ਕੇ ਵੀ ਕੋਈ ਗੱਲ ਉਹਨਾਂ ਨੂੰ ਕਹਿ ਹੀ ਨਹੀਂ ਸੀ ਸਕਦਾ। ਉਹ ਆ ਮਾਂ ਦਿਆ ਸ਼ਿਵ ਜੀ, ਇੱਥੇ ਕਿੱਲੇ ਨੂੰ ਠੱਕ ਠੱਕ ਕਰੀ ਜਾਂਦਾ, ਅਸੀਂ ਹੋਰ ਵੀ ਕੰਮ ਕਰਨੇ। ਕਰਮ ਸਿੰਘ ਨੇ ਘੁੱਦੂ ਨੂੰ ਆਵਾਜ਼ ਮਾਰੀ। ਘੁੱਦੂ ਮਿੱਟੀ ਨਾਲ ਲਿਬੜੇ ਹੱਥ ਤੇੜ ਦੀ ਚਾਦਰ ਨਾਲ ਪੂੰਝਦਾ ਉੱਠ ਖੜ੍ਹਾ ਹੋਇਆ ਅਤੇ ਹੌਲੀ ਹੌਲੀ ਤੁਰਦਾ ਡਿਊੜੀ ਵਿੱਚ ਆਣ ਕੇ ਉਹਨਾਂ ਕੋਲ ਖੜ੍ਹਾ ਹੋ ਗਿਆ। ਬਹਿ ਜਾ, ਕਰਮ ਸਿੰਘ ਨੇ ਘੁੱਦੂ ਨੂੰ ਮੰਜੇ 'ਤੇ ਬੈਠ ਜਾਣ ਲਈ ਇਸ਼ਾਰਾ ਕੀਤਾ। ਬਚਨੋਂ ਵੀ ਬੁੱਕਲ ਸਵਾਰ ਦੀ ਪਿਓ ਦੀ ਪੁਆਂਦੀ ਆ ਬੈਠੀ। ਬਜ਼ੁਰਗਾ, ਭਾਅ ਜੀ ਰਾਤੀ ਮੇਰੇ ਕੋਲ ਆ ਗਏ ਸੀ, ਅਸੀਂ ਤਾਂ ਤੁਹਾਡੇ ਨਾਲ ਮਸ਼ਵਰਾ ਕਰਨ ਆਏ ਹਾਂ। ਕਰੋ ਵੀ ਮਸ਼ਵਰਾ ਜਿਹੜਾ ਕਰਨਾ, ਕੀ ਗੱਲ ਹੈ? ਬਿਸ਼ਨ ਸਿੰਘ ਨੇ ਹੌਲੀ ਜਿਹੀ ਦਾੜੀ ਖੁਰਕੀ। ਵੇਖ, ਸਲਾਹ ਨਾਲ ਰਲ ਕੇ ਆਪੋ ਵਿੱਚ ਅਸੀਂ ਜਿਹੜੀ ਗੱਲ ਕਰਾਂਗੇ ਉਹਦੇ ਨਾਲ ਦੀ ਰੀਸ ਨਹੀਂ। ਕਰਮ ਸਿੰਘ ਇੱਕ ਪਲ ਰੁਕਿਆ ਅਤੇ ਸਾਰਿਆਂ ਦੇ ਚਿਹਰਿਆਂ ਵੱਲ ਤੱਕਿਆ, ਫਿਰ ਖੰਘੂਰਾ ਮਾਰ ਕੇ ਬੋਲਿਆ, ਗੱਲ ਤਾਂ ਇਹ ਆ ਕਿ ਮਾਂ ਦਾ ਇਕੱਠ ਕਰਨਾ ਗੱਜ ਵੱਜ ਕੇ, ਸਾਰੇ ਅੰਗ ਸਾਕ ਸੱਦਣੇ ਨੇ। ਬੁੱਢੜੀ ਕਰਮਾ ਵਾਲੀ 2 ਪੋਤਿਆਂ ਵਾਲੀ ਹੋ ਕੇ ਉਮਰ ਭੋਗ ਕੇ ਗਈ ਆ, ਉਹਨੂੰ ਵੱਡਿਆਂ ਕਰਨਾ ਹੈ ਕੀ ਸਲਾਹ? ਪੁੱਤ, ਮੇਰੀ ਸਲਾਹ ਕੀ ਹੋਣੀ ਆ, ਪਰ ਸਾਡੇ ਵਰਗੇ ਛੋਟੇ ਬੰਦਿਆਂ ਨੂੰ ਕਾਹਦਾ ਵੱਡਾ ਕਰਨਾ ਹੋਇਆ? ਬਿਸ਼ਨ ਸਿੰਘ ਦੀ ਟੁੱਟਵੀਂ ਆਵਾਜ਼ ਸੀ। ਮੈਂ ਵੀ ਕਰਮ ਸਿੰਘ ਨੂੰ ਕਿਹਾ ਸੀ ਇਹ ਫਜ਼ੂਲ ਖਰਚੀ ਹੈ, ਇਹ ਮੰਨਦਾ ਨਹੀਂ, ਸਵਰਨ ਸਿੰਘ ਨੇ ਰਾਏ ਦਿੱਤੀ। ਉਹ ਭਾਅ ਜੀ, ਭਾਈਚਾਰਾ ਕੀ ਆਖੂ, ਚੰਗੇ ਭਲੇ ਪੁੱਤ ਕਮਾਉਂਦੇ ਪੈਸੇ ਵਾਲੇ, ਕੀ ਮਰੀ ਪੈ ਗਈ? ਤੁਹਾਡੇ ਪੜ੍ਹਿਆਂ ਲਿਖਿਆਂ ਲਈ ਹੋ ਫਜ਼ੂਲ ਖਰਚੀ, ਨਾਲੇ ਤੁਹਾਨੂੰ ਕੀ, ਤੁਸੀਂ ਤਾਂ ਸ਼ਹਿਰ ਰਹਿਣਾ, ਇੱਥੇ ਮਿਹਣੇ ਤਾਂ ਸਾਨੂੰ ਵੱਜਣੇ ਨੇ। ਕਰਮ ਸਿੰਘ ਅਜੇ ਬੋਲ ਹੀ ਰਿਹਾ ਸੀ ਕਿ ਬਚਨੋਂ ਉਹਦੀ ਗੱਲ ਟੁੱਕ ਕੇ ਬੋਲ ਪਈ, ਆਹੋ ਨਹੀਂ ਨਹੀਂ ਭਾਅ ਜੀ, ਤੁਸੀਂ ਵੀ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਬਚਨੋਂ ਸਵਰਨ ਸਿੰਘ ਨੂੰ ਤਿੱਖੀ ਹੋ ਕੇ ਪਈ, ਪਾਊ ਕਰਮ ਸਿੰਘ ਠੀਕ ਆਂਦਾ ਏ, ਉੱਧਰ ਮੇਰੇ ਸਹੁਰੇ ਤਾਂ ਤਿਆਰੀਆਂ ਵੀ ਕੱਸੀ ਬੈਠੇ ਹੋਣੇ ਨੇ, ਮੈਨੂੰ ਤਾਂ ਦਰਾਣੀਆਂ ਜਠਾਣੀਆਂ ਛਿੱਬੀਆਂ ਦੇ ਦੇ ਮਾਰ ਛੱਡਣਾ। ਘੁੱਦੂ ਨੂੰ ਪਤਾ ਸੀ ਬਿਸ਼ਨ ਸਿੰਘ ਦੀ ਰਾਹੀਂ ਗੱਲ ਉਸ ਨਾਲ ਹੋ ਰਹੀ ਸੀ। ਉਸ ਦਾ ਜੀ ਕੀਤਾ ਬਚਨੋਂ ਦੇ ਵੱਟ ਕੇ ਚੁਪੇੜ ਮਾਰੇ, ਸਵਰਨ ਸਿੰਘ ਠੀਕ ਕਹਿ ਰਿਹਾ ਸੀ, ਇਹ ਫਜ਼ੂਲ ਖਰਚੀ ਹੈ। ਘੁੱਦੂ ਨੂੰ ਆਪਣਾ ਘਰ ਦਿਸ ਰਿਹਾ ਸੀ। ਵੇਖੋ ਭਾਈ, ਮੈਂ ਪਿੱਛੇ ਤਾਂ ਨਹੀਂ ਹਟਦਾ, ਜਿੰਨਾ ਖਰਚ ਮੇਰੇ ਹਿੱਸੇ ਆਉਂਦਾ ਦੱਸ ਦਿਓ ਅਟਾ ਸਟਾ, ਪਰ ਮੇਰਾ, ਸਵਰਨ ਸਿੰਘ ਬੋਲਿਆ। ਘੁੱਦੂ ਨੂੰ ਆਸ ਸੀ ਕਿ ਸਵਰਨ ਸਿੰਘ ਇਸ ਦੇ ਵਿਰੋਧ ਵਿੱਚ ਡਟੇਗਾ, ਪਰ ਉਹਦੇ ਸਹਾਰੇ ਦੀ ਲੱਜ ਛੇਤੀ ਹੀ ਉਹਦੇ ਹੱਥੋਂ ਡਿੱਗ ਪਈ ਅਤੇ ਉਹ ਸੋਚਾਂ ਅਤੇ ਫਿਕਰਾਂ ਦਾ ਦੇ ਖੂਹ ਵਿੱਚ ਧੜੰਮ ਡਿੱਗ ਪਿਆ। ਉਹ ਧੁੱਖ ਰਿਹਾ ਸੀ, ਉਹਦੇ ਅੰਦਰ ਹੀ ਅੰਦਰ ਧੂੰਆਂ ਇਕੱਠਾ ਹੋ ਰਿਹਾ ਸੀ। 5-7 ਹਜ਼ਾਰ ਤਾਂ ਸਹਿਜੀ ਲੱਗ ਜੂ, ਨਾਲੇ ਭਾਅ ਜੀ ਹੋਰੀ ਕਹਿੰਦੇ ਆ 2700 ਰੁਪਇਆ ਮਾਂ ਦੀ ਬਿਮਾਰੀ 'ਤੇ ਇਹਨਾਂ ਖਰਚ ਕੀਤਾ, ਆਪਾਂ ਤਿੰਨਾਂ ਨੂੰ 900 ਆਉਂਦਾ। ਕਰਮ ਸਿੰਘ ਸਾਰੇ ਖਰਚ ਦਾ ਵਿਸਥਾਰ ਦੱਸ ਰਿਹਾ ਸੀ। ਮਾਂ ਦੀ ਬਿਮਾਰੀ ਦਾ ਖਰਚ ਵੰਡੇ ਜਾਣ ਦੀ ਗੱਲ ਸੁਣ ਕੇ ਘੁੱਦੂ ਨੂੰ ਧੱਕਾ ਲੱਗਾ, ਉਹ ਦੰਦਾਂ ਵਿੱਚ ਬੁੱਲ ਟੁੱਕਣ ਲੱਗਾ, ਉਹਨੂੰ ਸੁੱਝ ਨਹੀਂ ਸੀ ਰਹੀ ਕੀ ਕਹੇ ਕੀ ਨਾ ਕਹੇ। ਮਾਂ ਦੀ ਬਿਮਾਰੀ 'ਤੇ ਖਰਚ ਕਰਤਾ, ਫਿਰ ਕੀ ਆ, ਇਹਨੇ ਵਿਚਾਰੇ ਨੇ ਸਾਰੀ ਉਮਰ ਉਹਨੂੰ ਰੋਟੀ ਵੀ ਤਾਂ ਖਵਾਈ ਆ। ਬਿਸ਼ਨ ਸਿੰਘ ਨੇ ਹਿੰਮਤ ਕਰਕੇ ਜਿਵੇਂ ਗੱਲ ਕਹਿ ਹੀ ਦਿੱਤੀ, ਲੈ ਵੇਖੇ ਨਾ ਬਾਪੂ, ਆ ਰਹੀ ਨਹੀਂ ਠੀਕ,
जे इन्हें रोटी खवाई आ तो सारी उम्र गुलामी तो वह एदा ही करती रही। ये न्याणे सांभे गोमूत धोता। बचनू बुक्कल चों हथ कढ के पंजा हिला हिला के गल्लां कर रही सी। वेखे ना माँ प्यो दे हिस्से की जायदाद भी तो फिर इहो ही खांदा सी। तू तू चुप भी कर, वड्डी वकीलणी आ गई। कुद्दू चमक के पिया, उहदियां नासां फरक रहियां सन। इन्नी ठंड विच भी उहदा मत्था भख रहा सी। लै मैं नहीं बहिंदी ना, मैं तां इहनूं जहर लगदी आ नेरी, वेखे ना। लै मैं नहीं बहिंदी। बचनू हथ मारदी हुई गुस्से विच उबलदी हुई तुर गई। तनाव वाला माहौल बन जाण करके करम सिंह ने गल टालनी चाही कि बचनू मूँह पवा के फिर बोल पई, वेखे ना मेरा हिस्सा भी है जमीन च, तू बहुता आया। वकीलनी तो वकीलनी सही, चलो छड्डो, बाकी गल्लां फिर कर लांगे, शांत होवो। ते करम सिंह ऐतकी सीधा कुद्दू नूं संबोधन होया, भाजी कोल टाइम नहीं, बुढ़ड़ी दे फुल दस, तू गंगा लैके जाने आ जां मैं। 2 मिनट कुद्दू चुप करके बैठा रहा। उहदे अंदर अनेक विचार एक दूजे नूं लताड़दे हुए कट वढ के भज्जे जा रहे सन। पल भर लई बाहरली धुंद जिवें उहदे अंदर पसर गई सी। उह सुन होया गुमसुम बैठा रहा ते फिर जिवें उहदा दुख दा अंदर मच पिया होवे। उह इकदम उठ के खड़ो गया। वेखो जी, तुहाडे ते कोई गुझी छिपी गल नहीं, आपां मरड़े अपने तो तां अजे नहीं ये गंगा गुंगा पुगदियां। उह पल भर लई रुकिया, संघ च रुकिया थुक झटक के बोलिया, जे बहुती गल आ तां बुढ़ड़ी दे फुल तुसी गंगा पाओ ते ऐ बुढ़ड़ा बैठा तुहाडे सामने जिउंदा जागदा। उस बिशन सिंह वल इशारा कीता, इहदे मैं कल्ला ही गंगा पा आऊं। तिन्ने प्यो पुत हैरान होए उस दे मूँह वल वेख रहे सन, पर वह रुकिया नहीं। सच्ची गल आ, अजे अपनी पुजत नहीं, ते जे ये सौदा भी नहीं मंजूर तो सरदार जी और किली ते मेरे तीजे हिस्से दे फुल लिया के टंग दिओ, जदों मेरी पहुँच हो मैं आपे पाऊँ। ते वह उन्हां दे वहिंदिआं वहिंदिआं मूँह घुट के अंदर तुर गया।